सत श्री अकाल जी, आप सब जी का स्वागत है थोड़े अपने YouTube चैनल पॉजिटिव बाई पंजाब के उत्ते। बेटे काफ़ी लेट थोनों ये वीडियो मिल रही होगी, पर मैं रिक्वेस्ट करूँगा थोनों पेपर के विच जाने तो पहला 5-7 मिनट की वीडियो जरूर देख के जाए, थोनों 101% फायदा होगा। कल तकरीबन 90% अपने किराया में आया पेपर, वो बहुत खुशी है, बट एक रिग्रैक्ट भी है। एक मतलब कह लो कि परसों रात को मैं एक सर्च इंजन की वीडियो पाई सी, पर उन्होंने मैं पब्लिक करनी भुल गया। घर में काम ज़्यादा होने करके मैं उन्होंने प्राइवेट ही रह गई, मैंने ऐ लगे मैं पब्लिक करती, नहीं तो एक दो क्वेश्चन का फायदा होर हो जाता। तो इस करके अज रात को मैं बैठ के थोड़ी जी मेहनत करके, क्योंकि दिन ने टाइम नहीं मिलया, तो जी अज दो वीडियो पाऊंगा, एक आह तुम देख लियो, एक इस तो बाद वाली आऊगी। दोनों मोस्ट इंपोर्टेंट ने, प्लीज़ इन्हों जरूर देख के जायो, थोड़े वास्ते ही है जी मेहनत आप कर रहे हैं, परमात्मा मेहर करे सू वो तो फायदा हो। सर्च इंजन वैसे मैं ये करवाता सीगा, जिहड़ा अज तुहानू क्वेश्चन आया सीगा मैटा सर्च इंजन वाला, हुण उहदा आंसर की होगा मैं वह भी दस दूंगा। उहदा आंसर वैसे अपनी वीडियो विच पिया सीगा। तो मैटा सर्च इंजन बेसिकली की हुंदे, इस तो पहला एक सर्च इंजन की वीडियो आई हुई है वो जरूर देखियो, उहदे विच एक कैटागरी हुंदी है मैटा सर्च इंजन की। मैटा सर्च इंजन हुंदे की है बेटे, वो सर्च इंजन हुंदे है, वो सर्च इंजन हुंदे है जिहड़े की करदे है कि जिहड़े डिफरेंट होर अदर सर्च इंजन हुंदे है ना, जिहड़े अदर सर्च इंजन हुंदे है उन्हां दा डाटा की करदे है, वो कंबाइन करके इकट्ठा करके शो करदे, उहनूं कह दिंदे मैटा सर्च इंजन। कहन दा भाव सर्च इंजन दा काम की हुंदा है, सर्च करना, तुहानूं दस्सिया सी मैं किवें सर्चिंग करदा है, क्रैवलिंग करदा है, ठीक है जी, फिर इंडेक्सिंग करदा है, फिर अपने सामने रेलेवेंट डाटा शो करदा है, वो हर एक सर्च इंजन दा काम है। पर मैटा सर्च इंजन की कह सकते हैं आपां, उन्हां सारे सर्च इंजन दा डाटा कंबाइन करके तुहानूं शो कराऊगा, उहनूं कह दिंदे मैटा सर्च इंजन। हुण मैटा सर्च इंजन नूं दूसरा नाम है कि राजे, तां दूसरा नाम हैगा एग्रीगेटर, ठीक है जी, एग्रीगेटर भी बोलते हैं। ये इंजन की करता राजे, कहिंदा जी क्वेरीज सेंड करता अदर सर्च इंजन नूं, ठीक है जी, जो उन्हां दा रिजल्ट मिलता उन्हें एक वन मास्टर लिस्ट बना दिंदा, एक मास्टर फाइल बना दिंदा है, ते तुहाडे सामने की कर दिंदा, पेश कर दिंदा है। गल समझ आ गई, बस मैटा सर्च इंजन यही हुंदा है। हुण तुहानूं जिहड़ा मैं एग्जाम्पल च करवाया सी, सब तों जिहड़ा मोस्ट कॉमन जिहड़ा सर्च इंजन हैगा मैटा सर्च इंजन की कैटेगरी च आउंदा, उह हैगा डॉग पाइल। डॉग पाइल जिहड़ा हैगा उह हुण वैसे तां बंद हो गया, आ सीगा डॉग पाइल, ये सब तो मोस्ट कॉमन की है जी सर्च इंजन है जिहड़ा कि मैटा सर्च इंजन की कैटेगरी च आउंदा है। हुण इस तो बाद हुण मैं होर लिस्ट दस दिंदा भी होर कि मैटा सर्च इंजन हैगे है, तां डक डक गो ये मैं करवाया, देखो मैं बस उही गल है कि पब्लिक करनी भुल गया। डक डक गो आंसर आना सी राजे, जिहड़ा गूगल हैगा वह नहीं आता, याहू गूगल बिंग नहीं आते गए इस कैटेगरी के विच, वो मैं अगे जाके करवाना, वो कि कैटेगरी च आते हैं। हुण डक डक गो तुहानू मैं आ कल वाली वीडियो च करवाया होया भी जिहड़ा डिवेलप किया, ठीक है जी, इन्हां ने किया है, ठीक है जी, ये जिहड़ा आउंदा कि कैटेगरी च आउंदा राजे, मैटा सर्च इंजन की कैटेगरी च आउंदा, ये ध्यान रखना, ठीक है, तुसीं डक डक गो। इस तों इलावा होर कि आउंदे हो वो नैक्सट पेपरों वास्ते नोट कर लो, स्टार्ट पेज हो गया, एग्जाइट हो गया, जिप्पी हो गया, मैटा क्रैवलर हो गया, नवीरो हो गया, मिलियन शॉट हो गया, सीरेक्स हो गया। कहने का मतलब ये जिहड़े मोस्ट कॉमन ने जिहड़े कि तुहाडे मैटा सर्च इंजन की कैटेगरी च आउंदे आ, प्लीज़ इन्हां नूं नोट कर लियो। ओके है जी, क्लियर है। हुण आपां होर देखदे हां भी होर की पुछा जा सकदा आपां नूं, ठीक है जी। आ तुहानूं मैं दस्सदा राजे, डॉग पाइल, डॉग पाइल भी की एक मैटा सर्च इंजन है। डक डक गो भी तुहानूं मैं करवाता, डक डक गो दा नाम पिया है एक बच्चों की गेम आउंदी सीगी, डक डक गो नहीं, उहदे अगे कुछ होर वर्ड है, उस तों इहदा नाम पिया है, ठीक है, ये याद रख लियो, ठीक है। डक डक गो जिहड़ा हैगा ज्यादातर डाटा लैंदा अपना, कित्थों लैंदा, बिंग तों लैंदा, याहू तों लैंदा, ठीक है, अल्फा तो भी लेंदा है। कहने का मतलब अदर सर्च इंजन तो डाटा की करता है, इकट्ठा करता है, ठीक है। ये दोनों जड़े हैगे ने कैटेगरी च आते हैं मैटा सर्च इंजन की कैटेगरी के विच। हुण आपां होर देखते हैं भी इस तों इलावा एग्जामीनर आपां नूं की पुछ सकता है कि डिफरेंट टाइप के सर्च इंजन केड़े केड़े हुंदे राजे। सब तो पहले हुंदे है क्रैवलिंग, क्रैवलर बेस्ड हुंदे है, ठीक है। दूजे हुंदे है जिहदे विच जिहनूं आपां ह्यूमन सर्च इंजन भी बोलते हैं, जां फिर ह्यूमन पावर्ड डायरेक्टरीज बोलते हैं। थर्ड हुंदे है हाइब्रिड, हाइब्रिड का मतलब हुंदा कंबीनेशन। ते लास्ट वन है कि जिहड़े स्पैशल टाइप के होंगे सर्च इंजन, वो भी आपां पढ़ लैने एक बारी। हुण जिहड़े मैं तुहानूं कल वीडियो पाई सीगी उहदे विच मैं करवाया सी, जिहड़ी सब तो मोस्ट कॉमन, जिहड़ी सब तो वध चलदी है, वो हैगी है क्रैवलर बेस्ड। क्रैवलर का मतलब की हुंदा कि एक उहनां कोल स्पाइडर नाम का सॉफ्टवेयर हुंदा, जां जिहनूं बोट बोल दिंदे आ, जिहड़ा की करदा जासूसी करदा, स्पाइडरिंग करदा, सारे रिसोर्स नूं की करदा इकट्ठा करके शो कराउंदा है, ठीक है जी। उहदे विच दो काम करदा, क्रैवलिंग करदा ते इंडेक्सिंग करदा, ठीक है जी। ते ये सारा कुछ तुहानूं मैं करवाया कल वाले दे विच। ये मोस्ट जिहड़ी हैगी है कॉमन जां स्ट्रोंग जिहड़ी हैगी है टाइप हैगी है ये अपने सर्च इंजन की। हुण इहदे विच आउंदे किहड़े किहड़े आ, हुण इहदे विच जे नंबर वन की गल करिए तां गूगल आउंदा राजे, ठीक है, नंबर वन रैंकिंग दे विच गूगल आउंदा क्रैवलर बेस्ड सर्च इंजन दे विच।
ਇਸ ਤੋਂ ਬਾਅਦ ਬਿੰਗ ਵੀ ਆ ਜਾਂਦਾ, ਤੁਹਾਡਾ ਯਾਹੂ ਆ ਜਾਂਦਾ, ਬੈਡੂ, ਯੈਂਡੈਕਸ, ਇਹ ਸਾਰੇ ਇਹਦੇ ਵਿੱਚ ਆਉਂਦੇ ਆ। ਬਸ ਨਾਮ ਨੋਟ ਕਰ ਲਿਓ, ਤੁਹਾਨੂੰ ਪੁੱਛਿਆ ਜਾ ਸਕਦਾ। ਅਗਲੀ ਅਗਰ ਆਪਾਂ ਗੱਲ ਕਰੀਏ ਹਿਊਮਨ ਪਾਵਰ ਡਾਇਰੈਕਟਰੀਜ਼ ਜਾਂ ਹਿਊਮਨ ਸਰਚ ਇੰਜਨ, ਹੁਣ ਇਹਦੇ ਵਿੱਚ ਕੀ ਆ ਜੀ, ਇਹਦੇ ਵਿੱਚ ਜਿਹੜੀ ਇੰਟਰੈਕਸ਼ਨ ਹੋਊਗੀ ਉਹ ਹਿਊਮਨ ਦੀ ਹੋਊਗੀ, ਠੀਕ ਹੈ ਜੀ। ਇਹਦੇ ਵਿੱਚ ਹੁਣ ਜਿਹੜੀ ਫਿਲਟਰਿੰਗ ਹੋਊਗੀ ਉਹ ਹਿਊਮਨ ਹਿਊਮਨ ਬੇਸਡ ਹੋਊਗੀ। ਫਿਲਟਰਿੰਗ ਦਾ ਮਤਲਬ ਕੀ ਹੈ ਕਿ ਹੁਣ ਜਿਵੇਂ ਮੰਨ ਲਓ ਜਿਹੜੇ ਉੱਪਰ ਵਾਲੇ ਸਰਚ ਇੰਜਨ ਹੈਗੇ ਜਿਹੜੇ ਕ੍ਰੈਬਲਡ ਬੇਸਡ ਹੈਗੇ, ਇਹਦੇ ਵਿੱਚ ਡਾਟਾ ਆਪਾਂ ਨੂੰ ਰੈਲੇਵੈਂਟ ਵੀ ਮਿਲ ਸਕਦਾ ਹੈ ਤੇ ਨਾਨ ਰੈਲੇਵੈਂਟ ਵੀ ਮਿਲ ਸਕਦਾ ਹੈ। ਬਟ ਜਿਹੜਾ ਹਿਊਮਨ ਸਰਚ ਇੰਜਨ ਹੈਗਾ ਇਹ ਆਪਾਂ ਨੂੰ ਮੋਸਟ ਰੈਲੇਵੈਂਟ ਡਾਟਾ ਦਿਖਾਊਗਾ, ਠੀਕ ਹੈ। ਇਹਦੇ ਵਿੱਚ ਨਾਨ ਰੈਲੇਵੈਂਟ ਡਾਟਾ ਨਹੀਂ ਹੋਊਗਾ ਕਿਉਂਕਿ ਇਹਦੇ ਵਿੱਚ ਆਪਾਂ ਫਿਲਟਰਿੰਗ ਜਿਹੜੀ ਕਰਦੇ ਹਾਂ ਹਿਊਮਨ ਦੀ ਇੰਟਰੈਕਸ਼ਨ ਦੇ ਬੇਸ ਤੇ ਕਰਦੇ ਹਾਂ। ਕਹਿੰਦਾ ਜੀ ਹਿਊਮਨ ਸਰਚ ਇੰਜਨ ਵਾਜ਼ ਦਾ ਸਰਚ ਇੰਜਨ ਦੈਟ ਯੂਜ਼ਡ ਹਿਊਮਨ ਪਾਰਟਿਸਿਪੇਸ਼ਨ ਟੂ ਫਿਲਟਰ ਦਾ ਸਰਚ ਰਿਜ਼ਲਟ, ਠੀਕ ਹੈ ਜੀ। ਹਿਊਮਨ ਦੀ ਇੰਟਰੈਕਸ਼ਨ ਹੋਊਗੀ ਤਾਂ ਕਰਕੇ ਕਹਿੰਦਾ ਜੀ ਇਹਦੇ ਆਪਣੇ ਕੋਲ ਕੀ ਮਿਲੂਗਾ, ਮੋਸਟ ਰੈਲੇਵੈਂਟ ਡਾਟਾ ਮਿਲੂਗਾ, ਨਾਟ ਬੀ ਰੈਲੇਵੈਂਟ, ਠੀਕ ਹੈ। ਰੈਲੇਵੈਂਟ ਮਤਲਬ ਕਿ ਜਿਹੜਾ ਨਾਨ ਰੈਲੇਵੈਂਟ ਹੋਊਗਾ ਨਹੀਂ ਮਿਲੂਗਾ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਵਿੱਚ ਆਉਂਦੇ ਕਿਹੜੇ ਕਿਹੜੇ ਆ, ਓਪਨ ਡਾਇਰੈਕਟਰੀ, ਯਾਹੂ ਡਾਇਰੈਕਟਰੀ, DMOZ, ਠੀਕ ਹੈ। ਇਹ ਇਹਨਾਂ ਦੇ ਤਿੰਨ ਤਰ੍ਹਾਂ ਦੇ ਕੀ ਹੈ ਆਪਣੇ ਕੋਲੇ ਹਿਊਮਨ ਸਰਚ ਇੰਜਨ ਨੇ ਜਿਹੜੇ ਮੋਸਟ ਕਾਮਨਲੀ ਯੂਜ਼ ਹੁੰਦੇ ਆ, ਬਸ ਨਾਮ ਯਾਦ ਰੱਖ ਲਿਓ। ਥਰਡ ਕੈਟਾਗਰੀ ਆ ਗਈ ਤੁਹਾਡੀ ਹਾਈਬ੍ਰਿਡ। ਹਾਈਬ੍ਰਿਡ ਦਾ ਮਤਲਬ ਕੀ ਹੁੰਦਾ ਹੈ, ਆਪਾਂ ਕਹਿੰਦੇ ਆਪਾਂ ਹਾਈਬ੍ਰਿਡ ਬੀ ਯੂਜ਼ ਕਰਦੇ ਆ। ਹਾਈਬ੍ਰਿਡ ਦਾ ਮਤਲਬ ਹੁੰਦਾ ਜਿਹੜਾ ਇੱਕ ਦੋ ਜਾਂ ਦੋ ਤੋਂ ਵੱਧ ਕੈਟਾਗਰੀ ਨੂੰ ਮਿਲਾ ਕੇ ਇੱਕ ਨਵੀਂ ਚੀਜ਼ ਤਿਆਰ ਹੁੰਦੀ ਹੈ। ਤਾਂ ਇਹਦੇ ਹਾਈਬ੍ਰਿਡ ਜਿਹੜਾ ਸਰਚ ਇੰਜਨ ਹੁੰਦੇ ਰਾਜੇ ਉਹਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਆ, ਕ੍ਰੈਵਲਡ ਬੇਸਡ ਆ ਜਾਂਦੇ ਆ ਤੇ ਹਿਊਮਨ ਜਿਹੜੇ ਹਿਊਮਨ ਇੰਟਰੈਕਸ਼ਨ ਵਾਲੇ ਆ ਜਾਂਦੇ ਆ, ਉਹਨਾਂ ਦੋਵਾਂ ਦਾ ਮਿਕਸਚਰ ਬਣਾ ਕੇ ਇੱਕ ਨਵਾਂ ਸਰਚ ਇੰਜਨ ਤਿਆਰ ਕੀਤਾ ਜਾਂਦਾ, ਉਹਨੂੰ ਕਹਿ ਦਿੰਦੇ ਆ ਹਾਈਬ੍ਰਿਡ ਸਰਚ ਇੰਜਨ, ਠੀਕ ਹੈ ਜੀ। ਕੀ ਕਹਿ ਦਿੰਦੇ ਆ, ਹਾਈਬ੍ਰਿਡ ਸਰਚ ਇੰਜਨ ਕਹਿ ਦਿੰਦੇ ਆ। ਹੁਣ ਜਿਵੇਂ ਤੁਹਾਨੂੰ ਪਤਾ ਵੀ ਜਿਹੜਾ ਗੂਗਲ ਹੈਗਾ ਉਹ ਕੀ ਕਰਦਾ, ਉਹ ਬੇਸਿਕਲੀ ਕਿਹਦੇ ਉੱਪਰ ਬੇਸਡ ਹੈ, ਕ੍ਰੈਵਲਡ ਦੇ ਉੱਪਰ ਬੇਸਡ ਹੈ। ਉਹਦਾ ਜਿਹੜਾ ਮੇਨ ਪ੍ਰਾਇਮਰੀ ਮੈਕਨਿਜ਼ਮ ਹੈਗਾ ਜਾਂ ਪ੍ਰਾਇਮਰੀ ਮੈਥਡ ਹੈਗਾ ਉਹ ਕਿਹੜਾ ਹੈਗਾ, ਕ੍ਰੈਵਲਰ ਵਾਲਾ ਹੈਗਾ। ਪਰ ਉਹਦੇ ਵਿੱਚ ਕੁਝ ਜਿਹੜੇ ਪਾਰਟ ਪਾਏ ਜਾਂਦੇ ਆ ਉਹ ਮਤਲਬ ਕੁਝ ਜਿਹੜੇ ਮਤਲਬ ਕਿ ਭਾਗ ਪਾਇਆ ਜਾਂਦਾ, ਉਹ ਪਾਇਆ ਜਾਂਦਾ ਹਿਊਮਨ ਪਾਵਰ ਡਾਇਰੈਕਟਰੀ ਦਾ ਜਾਂ ਹਿਊਮਨ ਸਰਚ ਇੰਜਨ ਦਾ। ਬਟ ਉਹ ਮੇਨਲੀ ਫੋਕਸ ਕਰਦਾ ਕ੍ਰੈਵਲਰ ਬੇਸ ਤੇ, ਠੀਕ ਹੈ ਜੀ। ਪਰ ਉਹ ਦੋਨੇ ਯੂਜ਼ ਕਰ ਸਕਦਾ, ਠੀਕ ਹੈ। ਕਹਿਣ ਦਾ ਭਾਵ ਹਾਈਬ੍ਰਿਡ ਦੇ ਵਿੱਚ ਕੀ ਆ ਜਾਂਦੇ ਆ, ਕਹਿੰਦੇ ਦੋਨੇ ਆ ਜਾਂਦੇ ਆ, ਜਿਹੜੇ ਜਿਹੜੇ ਕਿ ਯੂਜ਼ ਕਰਦੇ ਆ ਕ੍ਰੈਵਲਰ ਬੇਸਡ ਵੀ ਯੂਜ਼ ਕਰਦੇ ਆ ਤੇ ਹਿਊਮਨ ਸਰਚ ਇੰਜਨ ਵੀ ਯੂਜ਼ ਕਰਦੇ ਆ। ਕਲੀਅਰ ਹੈ ਜੀ। ਤਾਂ ਅੱਗੇ ਆਪਾਂ ਗੱਲ ਕਰਦੇ ਆ ਇਹਦੇ ਵਿੱਚ ਹੁਣ ਆਉਂਦੇ ਕਿਹੜੇ ਕਿਹੜੇ ਰਾਜੇ, ਇਹਦੇ ਵਿੱਚ google.com, yahoo.com, ਇਹ ਜਿਹੜੇ ਗੂਗਲ ਤੇ ਯਾਹੂ ਹੈਗੇ ਦੋਨੇ ਇਹਦੇ ਵਿੱਚ ਆ ਜਾਂਦੇ ਹਾਈਬ੍ਰਿਡ ਦੇ ਵਿੱਚ। ਬਸ ਨਾਮ ਯਾਦ ਰੱਖਣੇ ਆ, ਹੋਰ ਕੋਈ ਇਹਦੇ ਵਿੱਚ ਜ਼ਿਆਦਾ ਮਤਲਬ ਕਿ ਯਾਦ ਰੱਖਣ ਦੀ ਲੋੜ ਨਹੀਂ ਹੈਗੀ। ਲਾਸਟ ਵਨ ਹੈਗੇ ਬੇਟੇ ਆਪਣੇ ਕੋਲੇ ਅਦਰ ਟਾਈਪ ਸਰਚ ਇੰਜਨ। ਇਹ ਰਾਜੇ ਡਿਪੈਂਡ ਕਰਦਾ ਕਿ ਕਿਸ ਕੈਟਾਗਰੀ ਦਾ ਆਪਾਂ ਮਤਲਬ ਸਰਚ ਇੰਜਨ ਬਣਾਉਣਾ। ਕੁਝ ਨਿਊਜ਼ ਬੇਸ ਹੁੰਦੇ ਜਿਹੜੇ ਇਕੱਲੇ ਨਿਊਜ਼ ਦਿਖਾਉਂਦੇ ਆ, ਕੁਝ ਵੀਡੀਓ ਬੇਸ ਹੁੰਦੇ ਆ, ਕੁਝ ਗ੍ਰਾਫਿਕ ਬੇਸ ਹੁੰਦੇ ਆ। ਕਹਿੰਦਾ ਜੀ ਬਿਸਾਈਡ ਦਾ ਅਬਵ 3 ਮੇਜਰ ਕੈਟਾਗਰੀਜ਼ ਜਾਂ ਟਾਈਪਸ, ਸਰਚ ਇੰਜਨ ਕੈਨ ਬੀ ਕਲਾਸੀਫਾਈਡ ਇਨਟੂ ਦਾ ਮੈਨੀ ਅਦਰ ਕੈਟਾਗਰੀਜ਼ ਡਿਪੈਂਡ ਔਨ ਦਾ ਯੂਜ਼ਸ। ਉਹਦਾ ਯੂਜ਼ਸ ਦੇ ਬੇਸ ਦੇ ਉੱਪਰ ਰੱਖਿਆ ਜਾਊਗਾ ਰਾਜੇ। ਸਪੋਜ਼ ਜਿਵੇਂ ਕੋਈ ਕਹਿੰਦਾ ਜੀ ਨਿਊਜ਼, ਪ੍ਰੋਡਕਟ ਜਾਂ ਲੋਕਲ ਲਿਸਟਿੰਗ ਹੋਊਗੀ, ਉਸ ਬੇਸ ਦਾ ਕੀ ਹੋ ਜਾਊਗਾ, ਉਹ ਸਰਚ ਇੰਜਨ ਤਿਆਰ ਕੀਤਾ ਜਾਊਗਾ। ਤਾਂ ਇਹ ਸੀਗੀ ਇੱਕ ਛੋਟੀ ਜਿਹੀ ਵੀਡੀਓ, ਮੈਂ ਪਾਉਣੀ ਤਾਂ ਬੈਟਰ ਸਮਝੀ ਆ ਵੀ ਹੋ ਸਕਦਾ ਹੈ। ਬਹੁਤ ਸਾਰੇ ਬੱਚਿਆਂ ਦੇ ਮੈਸੇਜ ਆਏ ਸਰ ਜੀ ਗੂਗਲ ਆਨਸਰ ਠੀਕ ਹੋਊਗਾ ਕਿ ਡਕ ਡਕ ਗੋ ਹੋਊਗਾ, ਉਹ ਤਾਂ ਚਲੋ ਲਾਸਟ ਵਾਲੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਕਲੀਅਰ ਹੋ ਗਿਆ। ਇੱਕ ਕੁਐਸਚਨ ਆਇਆ ਸੀਗਾ ਲਾਈਨ ਸਪੇਸਿੰਗ ਤੋਂ ਰਾਜੇ। ਲਾਈਨ ਸਪੇਸਿੰਗ ਹੁੰਦੀ ਜਿਵੇਂ ਮੰਨ ਲਓ ਆ ਫਸਟ ਲਾਈਨ ਹੈ, ਆ ਸੈਕੰਡ ਲਾਈਨ ਹੈ, ਇਹਨਾਂ ਵਿਚਕਾਰ ਸਪੇਸ ਕਿੰਨੀ ਹੈਗੀ ਹੈ। ਤਾਂ ਠੀਕ ਹੈ ਜੀ, ਉਹਦੇ ਵਿੱਚ ਦੇਖੋ ਜਿਹੜੀਆਂ ਆਪਾਂ ਇਹਦੀ ਸਪੇਸਿੰਗ ਆਪਾਂ 1 ਇੰਚ ਵੀ ਰੱਖ ਸਕਦੇ ਹਾਂ, 1.5 ਵੀ ਰੱਖ ਸਕਦੇ ਹਾਂ, 2 ਵੀ ਰੱਖ ਸਕਦੇ ਹਾਂ, 2.5 ਵੀ ਰੱਖ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ। ਇੱਕ ਹੁੰਦੀ ਹੈ ਜਿਹੜੀ ਆਪਣੇ ਕੋਲੇ ਇਨਬਿਲਟ ਹੁੰਦੀ ਹੈ, ਜਿਵੇਂ ਸਿੰਗਲ ਹੁੰਦੀ ਹੈ, ਠੀਕ ਹੈ ਜੀ, ਮਲਟੀਪਲ ਹੁੰਦੀ ਹੈ, ਠੀਕ ਹੈ ਜੀ, ਐਗਜ਼ੈਕਟਲੀ ਹੁੰਦੀ ਹੈ। ਤੁਹਾਨੂੰ ਮੈਂ ਇੱਕ ਵਾਰ ਦਿਖਾ ਵੀ ਦੇਵਾਂ MS Word ਦੇ ਵਿੱਚ ਹੁੰਦੀ ਹੈ। ਇੱਕ ਵਾਰੀ ਕੁਐਸਚਨ ਇਹ ਵੀ ਆ ਗਿਆ ਸੀਗਾ ਇਹਨਾਂ ਵਿੱਚੋਂ ਕਿਹੜੀ ਇਨਵੈਲਿਡ ਹੈ, ਤਾਂ ਤੁਹਾਨੂੰ ਮੈਂ ਇੱਕ ਵਾਰੀ MS Word ਦੇ ਵਿੱਚ ਦਿਖਾਉਣਾ ਹੈ। ਸਪੋਜ਼ ਇਹਦੇ ਵਿੱਚ ਮੈਂ ਕੁਝ ਖੋਲ ਲੈਣਾ, ਮੰਨ ਲਓ ਮੈਂ ਇਹਦੇ ਵਿੱਚ, ਇੱਕ ਮਿੰਟ, ਕਿਸੇ ਬੱਚੇ ਦਾ ਨੰਬਰ ਹੈ, ਇਹਦੇ ਵਿੱਚ ਮੰਨ ਲਓ ਇਹ ਇਹ ਖੋਲ ਲੈਣਾ, ਠੀਕ ਹੈ ਜੀ। ਹੁਣ ਦੇਖੋ ਇਹਦੇ ਵਿੱਚ ਹੈ ਕੀ ਹੈ, ਦੇਖੋ ਇੱਕ ਮਿੰਟ, ਹੁਣ ਇਹਦੇ ਵਿੱਚ ਦੇਖੋ ਅਗਰ ਮੈਂ ਲਾਈਨ ਸਪੇਸਿੰਗ ਦੀ ਗੱਲ ਕਰੂੰਗਾ ਤਾਂ ਆ ਹੁੰਦੀ ਹੈ ਲਾਈਨ ਸਪੇਸਿੰਗ, ਦੇਖੋ 1, 1.15, 1.5, 1.5, 2.0, ਹੈ ਨਾ। ਤੇ ਇਹਦੇ ਵਿੱਚ ਦੇਖੋ ਹੁਣ ਇਨਬਿਲਟ ਵੀ ਹੁੰਦੀ ਹੈ ਆਪਣੇ ਕੋਲੇ, ਦੇਖੋ ਲਾਈਨ ਸਪੇਸਿੰਗ ਦੀ ਆਪਸ਼ਨ ਤੇ ਜਾਵਾਂਗੇ ਨਾ, ਇਹਦੇ ਵਿੱਚ ਆਪਣੇ ਕੋਲੇ ਇਨਬਿਲਟ ਵੀ ਆ ਜਾਂਦੀ ਹੈ। ਦੇਖੋ ਜੇ ਮੈਂ ਗੱਲ ਕਰਾਂ ਇਹਦੇ ਵਿੱਚ, ਦੇਖੋ ਸਿੰਗਲ ਪਈ ਹੈ, 1.5 ਪਈ ਹੈ, ਡਬਲ ਪਈ ਹੈ, ਐਟ ਲੀਸਟ ਪਈ ਹੈ, ਇਹ ਵੀ ਯਾਦ ਰੱਖ ਲਿਓ ਕਿਹੜੀਆਂ ਕਿਹੜੀਆਂ ਹੁੰਦੀਆਂ। ਇੱਕ ਵਾਰੀ ਕੁਐਸਚਨ ਆਇਆ ਸੀਗਾ ਕਿਹੜੀ ਇਹਨਾਂ ਵਿੱਚੋਂ ਨਹੀਂ ਹੁੰਦੀ, ਉੱਥੇ ਲਿਖਿਆ ਜੀ ਟ੍ਰਿਪਲ। ਟ੍ਰਿਪਲ ਨਾਮ ਦੀ ਕੋਈ ਨਹੀਂ ਹੁੰਦੀ ਬੇਟਾ, ਸਿੰਗਲ ਹੁੰਦੀ ਹੈ, 1.5 ਹੁੰਦੀ ਹੈ, ਡਬਲ ਹੁੰਦੀ ਹੈ, ਐਟ ਲੀਸਟ ਹੁੰਦੀ ਹੈ, ਐਗਜ਼ੈਕਟਲੀ ਹੁੰਦੀ ਹੈ, ਮਲਟੀਪਲ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਹਾਂ, ਦੇਖੋ ਜਿਵੇਂ ਲਾਈਨ ਸਪੇਸ ਨੂੰ ਆਪਾਂ ਚੇਂਜ ਕਰ ਸਕਦੇ ਹਾਂ, ਜਿਵੇਂ ਹੁਣ ਮੰਨ ਲਓ ਆ ਦੋ ਲਾਈਨਾਂ ਹੈਗੀਆਂ ਨੇ, ਇਹਦੇ ਵਿੱਚ ਅਗਰ ਲਾਈਨ ਸਪੇਸ ਅਗਰ ਆਪਾਂ ਚੇਂਜ ਕਰਨੀ ਹੋਵੇ ਤਾਂ ਆਪਾਂ ਦੇਖੋ 3.0 ਕਰਾਂਗੇ ਵੱਧ ਹੋ ਜਾਊਗੀ, 2.5 ਜਿਵੇਂ ਜਿਵੇਂ ਕਰੀਏ ਘਟਾਈ ਜਾਵਾਂ ਘਟੀ ਜਾਊਗੀ। ਤਾਂ ਇਹਦੀ ਸ਼ਾਰਟਕੱਟ ਕੀ ਪੁੱਛੀ ਹੈ, ਤਾਂ ਠੀਕ ਹੈ, ਸ਼ਾਰਟਕੱਟ ਕੀ ਇਹਦੀਆਂ ਕੀ ਕਰ ਲਓ, ਯਾਦ ਕਰ ਲਓ, ਠੀਕ ਹੈ ਜੀ। ਇਹਨਾਂ ਦੀ ਸ਼ਾਰਟਕੱਟ ਕੀ ਯਾਦ ਕਰ ਲਓ। ਹੁਣ ਜਿਵੇਂ ਮੰਨ ਲਓ ਜੇ ਮੈਂ
ਤੁਹਾਨੂੰ ਮੈਂ ਐਕਸਲ 'ਚ ਕਰਕੇ ਵੀ ਦਿਖਾ ਦੇਣਾ ਡੈਮੋ। ਵੈਸੇ ਮੈਂ ਬੱਚਿਆਂ ਨੂੰ ਦੱਸਤਾ ਸੀਗਾ ਵੀ ਆ ਦੇਖੋ ਹੁਣ ਜੇ ਮੰਨ ਲਓ ਇੱਥੇ ਖੜਾ ਮੈਂ, ਠੀਕ ਹੈ 90 ਤੇ ਖੜਾ ਮੈਂ, ਨੈਕਸਟ ਸੈੱਲ ਦੇ ਵਿੱਚ ਜਾਣਾ ਥੱਲੇ ਵਾਲੇ ਦੇ ਵਿੱਚ, ਮੈਂ ਐਂਟਰ ਕੀ ਨੱਪੂੰਗਾ ਥੱਲੇ ਚਲਾ ਜਾਊਂਗਾ। ਦੇਖੋ ਐਂਟਰ ਕੀ ਨੱਪਣਾ, ਜਿਹੜੀ ਲਾਈਨ ਬ੍ਰੇਕਿੰਗ ਵਾਲੀ ਹੁੰਦੀ ਦੇਖੋ ਵੀ ਦੱਸ ਦਿੰਦਾ ਮੈਂ, ਉਹ ਐਂ ਹੁੰਦਾ ਜਿਵੇਂ ਮੰਨ ਲਓ ਗੋਲ ਸੀ ਇੱਕੋ ਲਾਈਨ 'ਚ ਆ, ਮੈਂ ਸੀਕ ਨੈਕਸਟ ਲਾਈਨ 'ਚ ਲੈ ਕੇ ਜਾਣਾ ਤਾਂ ਉਹਦੀ ਹੁੰਦੀ ਹੈ ਆਲਟ ਪਲੱਸ ਐਂਟਰ, ਨੈਕਸਟ ਲਾਈਨ ਵਿੱਚ ਜਾਣ ਵਾਸਤੇ ਕੀ ਹੁੰਦੀ ਆ ਆਲਟ ਪਲੱਸ ਐਂਟਰ, ਤਾਂ ਨੈਕਸਟ ਲਾਈਨ ਚਲਾ ਗਿਆ। ਇਹ ਮੈਂ ਗੱਲ ਕਰ ਰਿਹਾ ਐਕਸਲ ਦੀ, ਤੇ ਵਰਡ ਦੇ ਵਿੱਚ ਹੁੰਦੀ ਸ਼ਿਫਟ ਪਲੱਸ ਐਂਟਰ, ਉਹ ਵੱਖਰੀਆਂ ਸਾਰਾ ਕੁਝ ਕਰਾਇਆ ਹੋਇਆ ਮੈਥਨ ਕਲਾਸ ਦੇ ਵਿੱਚ। ਤਾਂ ਠੀਕ ਹੈ ਜੀ, ਇਹ ਸੀਗੀ ਇੱਕ ਛੋਟੀ ਜੀ ਵੀਡੀਓ, ਮੈਨੂੰ ਆਇਆ ਸੀਗਾ ਵੀ ਤੁਹਾਨੂੰ ਕਰਵਾ ਦੇਵਾਂ। ਬਾਕੀ ਇੱਕ ਵੀਡੀਓ ਹੋਰ ਨੈਕਸਟ ਆਊਗੀ ਮੇਲ ਵਾਲੀ, ਪਲੀਜ਼ ਉਹ ਜ਼ਰੂਰ ਦੇਖ ਕੇ ਜਾਇਓ, ਬਹੁਤ ਇੰਪੋਰਟੈਂਟ ਆਊਗੀ, ਪਲੀਜ਼ ਜ਼ਰੂਰ ਵਾਚ ਕਰਿਓ। ਬਾਕੀ ਪਰਮਾਤਮਾ ਮਿਹਰ ਕਰੇ, ਤੁਹਾਡੀ ਕੀਤੀ ਹੋਈ ਮਿਹਨਤ ਤੇ ਆਪਣੀ ਕੀਤੀ ਹੋਈ ਮਿਹਨਤ ਨੂੰ ਭਾਗ ਲਾਵੇ। ਸ਼ੁਕਰੀਆ ਜੀ।